मेरी हर एक नवी वीडियो की नोटिफिकेशन प्राप्त करने वास्ते मेरा यूट्यूब चैनल सब्सक्राइब करो, बैल आइकन दबाओ और ऑल ते जरूर क्लिक करो, ता ही हर नवी वीडियो की नोटिफिकेशन तुहाडे तक पहुंचेगी। कोई समा हुंदा सी जदों सतयुग हुंदा सीगा, फिर त्रेता आया, फिर द्वापर आया, अज कलयुग चलदा पिया है। हुण जिहड़े लोग ये विचारां करदे सीगे उन्हां लोकां नूं गुरु पातशाह ने समझाया सी भी बाहरले तौर दे उत्ते जिहड़ी विचार तुसीं मन के बैठे होए हो ना कि कदी सतयुग सी, फिर त्रेता आया, फिर द्वापर आया, फिर कलयुग आया, भले बाहरले तौर दे उत्ते ते कुछ नहीं बदलिया। ये जिहड़े युग बदल रहे ने ना, गुरबाणी कहती है कि ये जिहड़े युग बदलते पए ने वह बंदे दे इस ब्रेन दे विच बदलते ने, ना कि बाहरले समय दे विच किसे तरह की कोई तब्दीली आउंदी है। हुण जदों पुजारी इस गल का प्रचार करता सी भी सतयुग दे विच बड़े चंगे बंदे होए जी सारे, तो कलयुग दे विच बड़े माड़े ने, अज वेखो ना, ताइयो तुसीं वेखो कोई बंदा सिरे दे गलत काम करन वाला होवे या कोई बच्चा अपने माँ बाप दे आखे ना लगदा होवे, ता आम करके लोग कह दिंदे ने वेखो जी असीं की करिए, कलयुग दा प्रभाव है, कलयुग दे करके ही सब कुछ हुंदा पिया, कलयुग ने अपना प्रभाव पाया होया। गुरु पातशाह ने जो बाणी विच विचार दित्ती ना, गुरु पातशाह कहिंदे भी भलिया जिहड़ी विचार तू लैके बैठा होया ना, ये जुगां दे बदलन दियां जिहड़ियां तू विचारां लैके बैठा, जिहड़ियां गल्लां तू करदा पिया, सच करके जाणी बाहरले तौर दे उत्ते ते कदी कोई युग नहीं बदलदा। ये तो मिथ कहानियां सीगियां, मिथ स्टोरीज सीगियां जिहदे विच ये गल्लां बना के साडे सामने रख दित्तियां गईयां भी कदी सतयुग सी, फिर त्रेता, फिर द्वापर, ते अज कलयुग है। एक हिंदू मिथिहास कोश नाम का ग्रंथ है, उहदे विच ते इन्हां युगां की उम्र तक लिखी हुई है, युगां की उम्र तक लिखी हुई भी सतयुग जिहड़ा सीगा वह 17,28,000 साल का सीगा, उस तो बाद त्रेता आया जी, त्रेता 12,96,000 साल का सीगा, फिर द्वापर आया 8,64,000 साल का उन्हूं लिखिया होया, तो इस तरह कलयुग जिहड़ा 4,32,000 साल का। हुण है सब कुछ मिथिहास, मिथ है, भाव बनाया होया, असल दे विच वो चीज़ है नहीं, पर जिवें स्टोरीज साडे सामने बना के कई बार पेश कर दित्तियां जांदियां ना, असल दे विच वो चीज़ हुंदी नहीं। जिवें अज दी जे गल करिए, हुण स्पाइडरमैन नाम दा बंदा असल दे विच कोई नहीं हैगा, पर मूवीज़ बन गईयां, कहानियां बना दित्तियां गईयां, बैटमैन की गल कर लो, हैरी पॉटर की गल कर लो, असल दे विच बंदे कोई नहीं हैगे, पर इन्हां दीयां मूवीज़ भी हैगियां ने, इन्हां दे उत्ते किताबां भी तुहानूं मिल जाणगियां। वो मिथ बंदे दे दिमाग दे विचों ये चीज़ां जिहड़ियां निकल के सामने आईयां, इस तरह ये युगां की गल आम करके की जाती सी। गुरु पातशाह ने बाणी विच जदों विचार रखी ना, गुरु पातशाह ने आखिया, कहिंदे सोई चंद चढ़ै से तारे। पंडित जी तुसी कहिंदे हो कि कदी सतयुग सी ते अज कलयुग हैगा, कहिंदे मैं तुहानूं पुछना चाहुंदा कुछ कि सतयुग दे विच चंद्रमा हैगा सीगा या नहीं हैगा सी। वो पुजारी कहिंदा हैगा सी जी, तो गुरु पातशाह कहिंदे जिहड़ा चंद्रमा है वह तो अज भी हैगा, जिहनूं तूं कह रहा कि अज कलयुग हैगा, सेम चीज़ है ना, सोई चंद चढ़े से तारे, भी चंद्रमा जिन्हों तू कहना सतयुग उदों भी हैगा सीगा ते अज भी हैगा, जिन्हों तू कलयुग कह रहे हैं। अगली गल आखी तारे, तारे पहला भी होंदे सीगे सतयुग दे विच, जिन्हों तू सतयुग कहना अज भी हैगे ने। सोई चंद चढ़े से तारे, सोई दिनियर तपत रहै सूरज, सूरज पहला भी हैगा सीगा सतयुग विच, कलयुग विच भी हैगा, 2018 च भी सूरज हैगा, 19 दे विच भी होगा। सोई चंद चढ़े से तारे, सोई दिनियर तपत रहै सा धरती, आ धरती जिहड़ी है ये सतयुग विच भी हैगी सी, जिहनूं तूं सतयुग कहना पुजारी कलयुग विच भी हैगी, 18 च भी हैगी ते 19 दे विच भी होएगी।
ਸਾ ਧਰਤੀ ਸੋ ਪੌਣ ਝੁਲਾਰੇ ਹਵਾ, ਪਹਿਲਾਂ ਵੀ ਹੈਗੀ ਸੀ ਅੱਗੇ ਵੀ ਹੋਵੇਗੀ। ਸਾ ਧਰਤੀ ਸੋ ਪੌਣ ਝੁਲਾਰੇ ਜੁਗ ਜੀ ਖੇਲੇ ਥਾਂਵ ਕੈਸੇ, ਜੀਵਨ ਤਲਬ ਨਿਵਾਰ ਹੋਵੇ ਪ੍ਰਵਾਣਾ ਕਰੇ ਟਿਕਾਣਾ ਕੱਲ ਲੱਖਣ ਵਿਚਾਰ ਰਹਾਓ। ਗੁਰੂ ਸਾਹਿਬ ਕਹਿੰਦੇ ਤੂੰ ਕਲਯੁਗ ਦਾ ਰੌਲਾ ਬੜਾ ਪਾਉਂਦਾ, ਕਲਯੁਗ ਆ ਗਿਆ, ਕਲਯੁਗ ਆ ਗਿਆ, ਕਲਯੁਗ ਆ ਗਿਆ। ਕਹਿੰਦੇ ਮੈਂ ਨਹੀਂ ਵੇਖਿਆ ਕਿਤੇ, ਕਿਤੇ ਦੇਸ਼ ਨਾ ਆਇਆ ਸੁਣੀਏ। ਕਹਿੰਦੇ ਮੈਂ ਨਹੀਂ ਸੁਣਿਆ ਵੀ ਕਲਯੁਗ ਖਾਸ ਕਿਸੇ ਇੱਕ ਦੇਸ਼ ਦੇ ਵਿੱਚ ਆਇਆ ਹੋਵੇ। ਮੈਂ ਨਹੀਂ ਸੁਣਿਆ ਵੀ ਕਲਯੁਗ ਨਾਮ ਦਾ ਕੋਈ ਬੰਦਾ ਹੈ। ਆਮ ਕਰਕੇ ਨਾ ਜਿਹੜੀਆਂ ਕਹਾਣੀਆਂ ਬਣਾਈਆਂ ਗਈਆਂ ਨਾ ਕਲਯੁਗ ਦੇ ਸੰਬੰਧ ਦੇ ਵਿੱਚ, ਉਹਨੂੰ ਇੱਕ ਬੰਦਾ ਬਣਾ ਕੇ ਵੀ ਪੇਸ਼ ਕੀਤਾ ਗਿਆ ਵੀ ਉਹ ਕਲਯੁਗ ਇੱਦਾਂ ਦਾ ਹੈ, ਜਦੋਂ ਆਉਂਦਾ ਹੈ ਉਹਦੇ ਕੱਪੜੇ ਪਾਟੇ ਹੁੰਦੇ ਨੇ, ਸ਼ਕਲ ਉਹਦੀ ਬੜੀ ਭੈੜੀ ਜਿਹੀ ਹੈ, ਮੂੰਹ ਤੋਂ ਅੱਗ ਸੁੱਟਦਾ ਹੈ ਉਹ, ਇੱਦਾਂ ਦੀਆਂ ਕਹਾਣੀਆਂ ਬਣਾ ਕੇ ਪੇਸ਼ ਕੀਤੀਆਂ ਗਈਆਂ, ਗੁਰੂ ਸਾਹਿਬਾਨ ਨਾਲ ਜੋੜੀਆਂ ਵੀ ਹੋਈਆਂ ਨੇ। ਤਾਂ ਗੁਰਬਾਣੀ 'ਚ ਗੁਰੂ ਪਾਤਸ਼ਾਹ ਕੀ ਕਹਿੰਦੇ ਨੇ, ਗੁਰੂ ਪਾਤਸ਼ਾਹ ਕਹਿੰਦੇ ਨੇ ਕਿਤੇ ਦੇਸ਼ ਨਾ ਆਇਆ ਸੁਣੀਏ। ਕਹਿੰਦੇ ਮੈਂ ਤਾਂ ਸੁਣਿਆ ਨਹੀਂ ਵੀ ਕਲਯੁਗ ਜਿਹੜਾ ਕਿਸੇ ਦੇਸ਼ ਵਿੱਚ ਆਇਆ ਹੋਵੇ। ਕਿਤੇ ਦੇਸ਼ ਨਾ ਆਇਆ ਸੁਣੀਏ, ਤੀਰਥ ਪਾਸ ਨਾ ਬੈਠਾ, ਨਾ ਮੈਂ ਉਹਨੂੰ ਤੀਰਥਾਂ ਉੱਤੇ ਬੈਠੇ ਨੂੰ ਵੇਖਿਆ। ਦਾਤਾ ਦਾਨ ਕਰੇ ਤਹਿ ਨਾਹੀਂ, ਜਿੱਥੇ ਵੱਡੇ ਵੱਡੇ ਦਾਤੇ ਦਾਨ ਕਰਨ ਵਾਸਤੇ ਜਾਂਦੇ ਨੇ, ਕਹਿੰਦੇ ਮੈਂ ਤਾਂ ਕੋਈ ਕਲਯੁਗ ਉੱਥੇ ਵੀ ਨਹੀਂ ਵੇਖਿਆ। ਦਾਤਾ ਦਾਨ ਕਰੇ ਤਹਿ ਨਾਹੀਂ, ਮਹਿਲ ਉਸਾਰ ਨਾ ਬੈਠਾ। ਅਤੇ ਇਹ ਵੀ ਮੈਂ ਗੱਲ ਨਹੀਂ ਵੇਖੀ ਵੀ ਕਿਤੇ ਕੋਈ ਮਹਿਲ ਆਪਣਾ ਬਣਾ ਕੇ, ਕਿਤੇ ਘਰ ਬਣਾ ਕੇ ਕਿਤੇ ਕਲਯੁਗ ਬੈਠਾ ਹੋਵੇ। ਕਹਿੰਦੇ ਕੁਝ ਨਹੀਂ ਹੈ। ਅਸਲ ਦੇ ਵਿੱਚ ਕੀ ਹੈ, ਇਹ ਤੇਰੀ ਆਪਣੀ ਵਿਚਾਰ ਹੋ ਸਕਦੀ ਹੈ ਵੀ ਕਿਸੇ ਸਮੇਂ ਸਤਯੁਗ ਸੀਗਾ ਅਤੇ ਅੱਜ ਜਿਹੜਾ ਉਹ ਕਲਯੁਗ ਹੈ। ਅਸਲ ਦੇ ਵਿੱਚ ਵੇਖ ਸਾਰੀਆਂ ਚੀਜ਼ਾਂ ਜਿਹੜੀਆਂ, ਇਹ ਕੁਦਰਤ ਜਿਹੜੀ ਹੈ ਇਹ ਉਸੇ ਤਰ੍ਹਾਂ ਦੀ ਉਸੇ ਤਰ੍ਹਾਂ, ਇਸ ਕੁਦਰਤ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਪਿਆ। ਜਿਹੜੀ ਗੱਲ ਆਪਾਂ ਪਹਿਲਾਂ ਸਮਝ ਕੇ ਆਏ ਨਾ ਵੀ ਸੂਰਜ ਜੇ ਪਹਿਲਾਂ ਸੀ ਤਾਂ ਅੱਜ ਵੀ ਹੈਗਾ, ਚੰਦਰਮਾ ਜੇ ਪਹਿਲਾਂ ਸੀ ਅੱਜ ਵੀ ਹੈਗਾ, ਤਾਰੇ ਜੇ ਪਹਿਲਾਂ ਸੀ ਅੱਜ ਵੀ ਹੈਗੇ ਨੇ, ਹਵਾ ਪਹਿਲਾਂ ਵੀ ਚੱਲਦੀ ਸੀ ਅਤੇ ਅੱਜ ਵੀ ਚੱਲਦੀ ਹੈ, ਚੰਦਰਮਾ ਜੇ ਪਹਿਲਾਂ ਸੀ ਅਤੇ ਅੱਜ ਵੀ ਹੈਗਾ, ਇਸੇ ਤਰ੍ਹਾਂ 2018 'ਚ ਵੀ ਇਹ ਸਾਰੀਆਂ ਚੀਜ਼ਾਂ ਹੈਗੀਆਂ ਨੇ ਅਤੇ 19 ਦੇ ਵਿੱਚ ਵੀ ਇਹ ਸਾਰੀਆਂ ਚੀਜ਼ਾਂ ਰਹਿਣੀਆਂ ਨੇ। ਫਰਕ ਕੀ ਪਿਆ? ਬਾਹਰਲੇ ਤੌਰ ਦੇ ਉੱਤੇ ਕੁਝ ਚੇਂਜ ਨਹੀਂ ਹੋ ਰਿਹਾ। ਗੁਰੂ ਪਾਤਸ਼ਾਹ ਕਹਿੰਦੇ ਕਲਯੁਗ ਆਉਂਦਾ ਹੈ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਕਿਤੇ ਬਾਹਰ ਨਹੀਂ ਆਉਂਦਾ। ਬੰਦਿਆ ਤੇਰੇ ਬ੍ਰੇਨ ਵਿੱਚ ਕਲਯੁਗ ਆਉਂਦਾ। ਇਹ ਜਿਹੜੇ ਚਾਰ ਯੁੱਗ ਨੇ ਨਾ, ਇਹ ਤੇਰੇ ਬ੍ਰੇਨ ਵਿੱਚ ਚੜ੍ਹਦੇ ਨੇ। ਕਿਵੇਂ? ਜਦੋਂ ਤੇ ਤੂੰ ਸੱਚ ਦੇ ਰਾਹ ਦੇ ਉੱਤੇ ਤੁਰ ਪੈਂਦਾ, ਗੁਰਬਾਣੀ ਨਾਲ ਜੁੜ ਗਿਆ, ਇਮਾਨਦਾਰੀ ਵਾਲਾ ਜੀਵਨ ਜੀ ਰਿਹਾ, ਉਦੋਂ ਕੀ ਹੈ, ਉਦੋਂ ਤੂੰ ਸਤਯੁਗ ਵਿੱਚ ਹੈਗਾ। ਮਨ ਕਰਕੇ, ਦਿਮਾਗ ਕਰਕੇ ਉਦੋਂ ਤੂੰ ਕਿੱਥੇ ਹੈ? ਸਤਯੁਗ ਵਿੱਚ। ਅਤੇ ਜਦੋਂ ਤੂੰ ਬੇਈਮਾਨੀ ਕਰਦਾ ਪਿਆ, ਤੇਰੇ ਵਿਚਾਰ ਬੜੇ ਭੈੜੇ ਨੇ, ਮਾੜੀ ਸੋਚ ਤੇਰੇ ਪੱਲੇ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਤੂੰ ਖੱਚਤ ਹੋਇਆ ਹੋਇਆ, ਉਦੋਂ ਤੂੰ ਕਿੱਥੇ ਹੈ? ਉਦੋਂ ਤੂੰ ਕਲਯੁਗ ਦੇ ਵਿੱਚ ਹੈ। ਮਨ ਕਰਕੇ ਕਲਯੁਗ ਵਿੱਚ। ਹੁਣ ਵੇਖੋ, ਮੰਨ ਲਓ ਇੱਕ ਪਰਿਵਾਰ ਦੇ ਵਿੱਚ ਨਾ ਚਾਰ ਬੰਦੇ ਹੋਣ, ਇੱਕ ਪਰਿਵਾਰ ਦੇ ਵਿੱਚ ਚਾਰ ਬੰਦੇ ਹੋਣ, ਤਾਂ ਇਹ ਵੀ ਹੋ ਸਕਦਾ ਕਿ ਉਸ ਇੱਕ ਪਰਿਵਾਰ ਦੇ ਵਿੱਚ ਹੀ ਨਾ ਚਾਰ ਯੁੱਗ ਵਾਪਰ ਰਹੇ ਹੋਣ। ਪਹਿਲਾ ਬੰਦਾ ਸਤਯੁਗ ਵਿੱਚ ਹੋਵੇ, ਦੂਜਾ ਤ੍ਰੇਤੇ ਵਿੱਚ, ਤੀਜਾ ਦੁਆਪਰ ਵਿੱਚ, ਅਤੇ ਚੌਥਾ ਕਲਯੁਗ ਦੇ ਵਿੱਚ। ਕਿਉਂਕਿ ਸੋਚ ਦੀ ਗੱਲ ਹੈ ਨਾ, ਜਿਹੋ ਜਿਹੀ ਬੰਦੇ ਦੀ ਸੋਚ ਉਹੋ ਜਿਹਾ ਉਹਦੇ ਜੀਵਨ ਦੇ ਵਿੱਚ ਯੁੱਗ। ਹੁਣ ਇਹ ਸਾਡੇ ਉੱਤੇ ਹੈ ਕਿ ਅਸੀਂ ਸਤਯੁਗ ਵਾਲਾ ਜੀਵਨ ਬਣਾਉਣਾ ਜਾਂ ਕਲਯੁਗ ਵਾਲਾ ਜੀਵਨ ਬਣਾਉਣਾ, ਸੱਚ ਨਾਲ ਜੁੜਨਾ ਜਾਂ ਝੂਠ ਨਾਲ ਜੁੜਨਾ, ਇਹ ਸਾਡੇ ਉੱਤੇ ਹੈ। ਜਿਹੋ ਜਿਹਾ ਸਾਡਾ ਜੀਵਨ ਹੋਏਗਾ ਉਹੋ ਜਿਹਾ ਸਾਡਾ ਯੁੱਗ ਹੋਵੇਗਾ। ਹੁਣ ਇਸੇ ਗੱਲ ਨੂੰ ਤੁਸੀਂ ਆ ਪੁਰਾਣੇ ਸਾਲ ਅਤੇ ਨਵੇਂ ਸਾਲ ਦੇ ਉੱਤੇ ਲਾ ਕੇ ਵੇਖੋ। ਬਾਹਰਲੇ ਤੌਰ ਦੇ ਉੱਤੇ ਵੇਖੋ, ਕੁਝ ਨਹੀਂ ਚੇਂਜ ਹੋਣਾ। ਸੂਰਜ ਵੀ ਉਹੀ ਰਹਿਣਾ, ਚੰਦਰਮਾ ਵੀ ਉਹੀ ਰਹਿਣਾ, ਤਾਰੇ ਵੀ ਉਹੀ ਰਹਿਣੇ ਨੇ, ਹਵਾ ਵੀ ਉਹੀ ਰਹਿਣੀ ਹੈ, ਸਭ ਕੁਝ ਉਸੇ ਤਰ੍ਹਾਂ ਹੀ ਹੋਏਗਾ। ਪਰ ਕੈਲੰਡਰ ਦੀ ਡੇਟ ਚੇਂਜ ਹੋਵੇਗੀ, ਬਸ ਬਾਹਰਲੇ ਤੌਰ ਦੇ ਉੱਤੇ ਕੈਲੰਡਰ ਦੀ ਡੇਟ ਚੇਂਜ ਹੋਣੀ ਹੈ। ਹੁਣ ਗੌਰ ਕਰਿਓ, ਅਸੀਂ ਪੁਰਾਤਨਤਾ ਨੂੰ ਕਹਿ ਰਹੇ ਹਾਂ ਇਹ ਪੁਰਾਤਨ ਸਾਲ ਹੈ ਖਤਮ ਅਤੇ ਨਵਾਂ ਸਾਲ ਆ ਗਿਆ। ਸੱਚ ਕਰਕੇ ਜਾਣਿਓ, ਬਾਹਰਲੇ ਤੌਰ ਦੇ ਉੱਤੇ ਕੇਵਲ ਡੇਟ ਚੇਂਜ ਹੋਈ, ਕੋਈ ਨਵਾਂ ਸਾਲ ਨਹੀਂ ਚੜ੍ਹਨਾ। ਉਹ ਕੇਵਲ ਕੈਲੰਡਰ ਦੀ ਡੇਟ ਚੇਂਜ ਹੋਣੀ ਹੈ, ਪਰ ਅਸੀਂ ਨਵਾਂ ਸਾਲ ਚੜ੍ਹਾ ਸਕਦੇ ਹਾਂ। ਪਤਾ ਕਿੱਥੇ? ਆਪਣੀ ਸੋਚ ਦੇ ਵਿੱਚ, ਆਪਣੇ ਇਸ ਬ੍ਰੇਨ ਦੇ ਵਿੱਚ ਅਸੀਂ ਮਨ ਕਰਕੇ ਨਵਾਂ ਸਾਲ ਚੜ੍ਹਾ ਸਕਦੇ ਹਾਂ। ਕਿਵੇਂ? ਅਸੀਂ ਆਪਣੇ ਜੀਵਨ ਦੇ ਵਿੱਚ ਜਿਹੜੀ ਭੈੜੀ ਵਿਚਾਰ ਲੈ ਕੇ ਬੈਠੇ ਹੋਏ ਹਾਂ ਨਾ ਅੱਜ ਤੱਕ,
ਮਾੜੀ ਸੋਚ ਲੈ ਕੇ ਬੈਠੇ ਹੋਏ ਹਾਂ, ਔਗਣਾਂ ਦੇ ਨਾਲ ਜਿਹੜੇ ਜੁੜੇ ਹੋਏ ਹਾਂ, ਜੇ ਅੱਜ ਅਸੀਂ ਗੁਰੂ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਆਏ ਹਾਂ ਤਾਂ ਇਹ ਗੱਲ ਇਹ ਪ੍ਰਣ ਇੱਥੇ ਕਰ ਜਾਈਏ ਕਿ ਪਾਤਸ਼ਾਹ ਜੀ ਉਹ ਭੈੜੀਆਂ ਵਿਚਾਰਾਂ ਛੱਡੀਆਂ ਅਤੇ ਚੰਗੀਆਂ ਵਿਚਾਰਾਂ ਅਸੀਂ ਆਪਣੇ ਜੀਵਨ 'ਚ ਕਮਾਉਣ ਵਾਸਤੇ ਤਿਆਰ ਹਾਂ। ਸਮਝ ਲਿਓ ਨਵਾਂ ਸਾਲ ਚੜ੍ਹ ਗਿਆ, ਕਿਤੇ ਬਾਹਰ ਨਹੀਂ ਇਸ ਬ੍ਰੇਨ ਦੇ ਵਿੱਚ, ਸਾਡੇ ਅੰਦਰ ਨਵਾਂ ਸਾਲ ਚੜ੍ਹ ਗਿਆ। ਅਤੇ ਇਹ ਜਿਹੜਾ ਨਵਾਂ ਸਾਲ ਹੈ ਨਾ, ਜਿਹੜਾ ਅੰਦਰ ਚੜ੍ਹਾਇਆ ਜਾਂਦਾ ਹੈ, ਇਹਦੇ ਵਾਸਤੇ 1 ਜਨਵਰੀ ਦੀ ਉਡੀਕ ਕਰਨ ਦੀ ਲੋੜ ਨਹੀਂ ਹੈ। ਵੈਸੇ ਇਹ ਨਵਾਂ ਸਾਲ ਕਦੀ ਵੀ ਚੜ੍ਹਾਇਆ ਜਾ ਸਕਦਾ, ਕਿਸੇ ਸਮੇਂ ਵੀ ਚੜ੍ਹਾਇਆ ਜਾ ਸਕਦਾ। ਬਸ ਇੱਥੇ ਇੱਕ ਕੰਮ ਕਰਨ ਦੀ ਲੋੜ ਹੈ, ਜੇ ਅਸੀਂ ਚਾਹੁੰਦੇ ਹਾਂ ਸਾਡੇ ਅੰਦਰ ਨਵਾਂ ਸਾਲ ਚੜ੍ਹ ਜਾਵੇ, ਉਹ ਕਿਹੜਾ ਕੰਮ ਹੈ? ਉਹ ਹੈ ਮਨ ਵੇਚੈ ਸਤਿਗੁਰ ਕੈ ਪਾਸ ਅਤੇ ਸੇਵਕ ਕੇ ਕਾਰਜ ਰਾਸ। ਤੁਸੀਂ ਜਿਹੜੇ ਸਮੇਂ ਮਰਜ਼ੀ ਆ ਜਾਓ, ਆਪਣਾ ਮਨ ਗੁਰੂ ਨੂੰ ਵੇਚ ਦਿਓ, ਗੁਰੂ ਦੀ ਵਿਚਾਰ ਨੂੰ ਜੀਵਨ 'ਚ ਕਮਾ ਲਓ, ਵੇਖੋ ਕਿਵੇਂ ਨਵਾਂ ਸਾਲ ਚੜ੍ਹਦਾ। ਗੁਰਬਾਣੀ ਸਾਨੂੰ ਇਹੀ ਸਮਝਾਉਂਦੀ ਹੈ ਵੀ ਆਪਣੇ ਜੀਵਨ ਦੇ ਵਿੱਚ ਨਵੀਨਤਾ ਲੈ ਕੇ ਆ, ਕਿਉਂਕਿ ਸਾਹਿਬ ਮੇਰਾ, ਪੜ੍ਹੋ ਜੀ, ਸਾਹਿਬ ਮੇਰਾ ਨੀਤ ਨਵਾਂ। ਜਿਹੜਾ ਸਾਡਾ ਸਾਹਿਬ ਹੈ ਨਾ, ਅਕਾਲ ਪੁਰਖ ਹੈ ਜਿਹੜਾ, ਉਹ ਨਿਤ ਨਵਾਂ ਹੈ, ਪੁਰਾਣਾ ਨਹੀਂ ਹੈ। ਸਾਹਿਬ ਮੇਰਾ ਨੀਤ ਨਵਾਂ, ਅਤੇ ਜੇ ਉਸ ਸਾਹਿਬ ਨਾਲ ਜੁੜ ਜਾਈਏ ਜਿਹੜਾ ਨੇਤੀ ਨਵਾਂ, ਤਾਂ ਦੱਸੋ ਅਸੀਂ ਨਵੇਂ ਹੋਵਾਂਗੇ ਕਿ ਨਹੀਂ? ਦੱਸੋ ਜੀ, ਸਾਡਾ ਜੀਵਨ ਨਵਾਂ ਹੋਵੇਗਾ ਕਿ ਨਹੀਂ? ਸਾਡੇ ਜੀਵਨ ਦੇ ਅੰਦਰ ਨਵਾਂ ਸਾਲ ਚੜ੍ਹੇਗਾ ਕਿ ਨਹੀਂ ਚੜ੍ਹੇਗਾ? ਇਹ ਸਾਡੇ ਉੱਤੇ ਹੈ। ਅਤੇ ਇੱਕ ਗੱਲ ਚੇਤੇ ਰੱਖਿਓ, ਇਹ ਕਰਨਾ ਸਾਨੂੰ ਹੀ ਪੈਣਾ। ਜੇ ਅਸੀਂ ਆਖੀਏ ਨਾ ਵੀ ਸਾਡੇ ਜੀਵਨ ਵਿੱਚ ਆਪੇ ਹੀ ਨਵੀਨਤਾ ਆ ਜਾਵੇ, ਆਪੇ ਹੀ ਨਵਾਂ ਸਾਲ ਚੜ੍ਹ ਜਾਵੇ, ਇਹ ਪੋਸੀਬਲ ਨਹੀਂ ਹੈ। ਗੁਰੂ ਪਾਤਸ਼ਾਹ ਨੇ ਇੰਨਾ ਵਧੀਆ ਗਿਆਨ ਜਿਹੜਾ ਉਹ ਸਾਡੇ ਸਾਹਮਣੇ ਰੱਖ ਦਿੱਤਾ ਹੈ, ਉੱਦਮ ਕਰਨ ਦੀ ਲੋੜ ਸਾਨੂੰ ਪੈਣੀ ਹੈ। ਕਬੀਰ ਜੀ ਦਾ ਵਾਕ ਆਪਾਂ ਪੜ੍ਹਦੇ ਨਾ, ਕਬੀਰ ਸਾਚਾ ਸਤਿਗੁਰ ਕਿਆ ਕਰੇ। ਕਬੀਰ ਜੀ ਕਹਿੰਦੇ ਨੇ ਵੀ ਜੇ ਬੰਦਾ ਗੁਰੂ ਦਾ ਕਹਿਣਾ ਮੰਨਣ ਵਾਸਤੇ ਤਿਆਰ ਨਹੀਂ ਹੈ, ਅਖਵਾ ਰਿਹਾ ਕਿ ਮੈਂ ਸਿੱਖ ਹਾਂ ਪਰ ਗੁਰੂ ਦੀ ਗੱਲ ਮੰਨਣ ਵਾਸਤੇ ਤਿਆਰ ਨਹੀਂ ਹੈ, ਤਾਂ ਕਬੀਰ ਜੀ ਨੂੰ ਉੱਥੇ ਕਹਿਣਾ ਪਿਆ ਕਬੀਰ ਸਾਚਾ ਸਤਿਗੁਰ ਕਿਆ ਕਰੇ। ਵੈਸੇ ਅਸੀਂ ਇੱਕ ਗੱਲ ਕਹਿੰਦੇ ਹਾਂ ਨਾ, ਗੁਰੂ ਜਿਹੜਾ ਹੈ ਉਹ ਸਰਵ ਕਲਾ ਸਮਰੱਥ ਹੈ, ਆਪਾਂ ਇੱਕ ਗੱਲ ਕਹਿੰਦੇ ਹਾਂ, ਪਰ ਸੱਚ ਕਰਕੇ ਜਾਣਿਓ ਜਿਹੜਾ ਆਪਣੇ ਆਪ ਨੂੰ ਸਿੱਖ ਖਵਾ ਰਿਹਾ ਹੈ ਨਾ, ਜੇ ਉਹ ਗੁਰੂ ਦਾ ਕਹਿਣਾ ਨਹੀਂ ਮੰਨਣਾ ਚਾਹੁੰਦਾ ਤਾਂ ਉੱਥੇ ਗੁਰੂ ਵੀ ਕੁਝ ਨਹੀਂ ਕਰ ਸਕਦਾ। ਇਹ ਮੈਂ ਨਹੀਂ ਕਹਿ ਰਿਹਾ, ਕਬੀਰ ਜੀ ਨੇ ਆਖਿਆ, ਕਹਿੰਦੇ ਉੱਥੇ ਗੁਰੂ ਵੀ ਕੁਝ ਨਹੀਂ ਕਰ ਸਕਦਾ। ਕਬੀਰ ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ। ਜੇ ਸਿੱਖ ਦੇ ਵਿੱਚ ਚੂਕ ਹੈ, ਜੇ ਸਿੱਖ ਹੀ ਕਹਿਣਾ ਮੰਨਣ ਨੂੰ ਤਿਆਰ ਨਹੀਂ ਹੈ, ਅਖਬਾਰ ਇਹ ਹੈ ਕਿ ਮੈਂ ਸਿੱਖ ਹੈਗਾ ਵਾਂ, ਕਹੀ ਜਾਂਦਾ ਮੈਂ ਸਿੱਖ ਹੈਗਾ ਵਾਂ, ਮੈਂ ਸਿੱਖਿਆਰਥੀ ਹਾਂ ਗੁਰੂ ਦਾ, ਮੈਂ ਸਟੂਡੈਂਟ ਹੈ ਗੁਰੂ ਦਾ, ਹੁਣ ਕਹਿਣ ਦੇ ਵਿੱਚ ਅਤੇ ਸਟੂਡੈਂਟ ਬਣਨ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਇੱਕ ਬੱਚਾ ਕਹੀ ਜਾਵੇ ਮੈਂ ਸਟੂਡੈਂਟ ਹਾਂ ਪਰ ਬਣੇ ਨਾ, ਪੜ੍ਹੇ ਨਾ, ਪੜ੍ਹਾਈ ਨਾ ਕਰੇ, ਤਾਂ ਕਬੀਰ ਜੀ ਕਹਿੰਦੇ ਨੇ ਕਬੀਰ ਸਾਚਾ ਸਤਿਗੁਰ ਕਿਆ ਕਰੇ, ਉੱਥੇ ਗੁਰੂ ਕੀ ਕਰ ਲਏਗਾ ਦੱਸੋ, ਜੋ ਸਿੱਖਾਂ ਮੈਂ ਚੂਕ। ਐਗਜ਼ਾਮਪਲ ਦਿੰਦੇ ਨੇ ਅੰਧੇ ਏਕ ਨਾ ਲੱਗ ਗਈ, ਕਹਿੰਦੇ ਇਹ ਅੰਨਾ ਹੋਇਆ ਪਿਆ। ਅੰਨਾ ਕਿਵੇਂ ਹੈ? ਹੰਕਾਰ ਦੇ ਵਿੱਚ ਅੰਨਾ ਹੋਇਆ ਪਿਆ, ਸਰੀਰ ਕਰਕੇ ਤਾਂ ਅੱਖਾਂ ਹੈਗੀਆਂ ਨੇ ਇਹਦੀਆਂ ਪਰ ਹੰਕਾਰ ਵਿੱਚ ਅੰਨਾ ਹੋਇਆ ਪਿਆ, ਇਹਨੂੰ ਗੁਰੂ ਦੀ ਵਿਚਾਰ ਦਿਸਦੀ ਨਹੀਂ ਪਈ, ਕੇਵਲ ਈਗੋ ਹੀ ਹੈ ਇਹਦੇ ਅੰਦਰ, ਹੰਕਾਰ ਹੀ ਹੈ ਇਹਦੇ ਅੰਦਰ। ਅੰਧੇ ਏਕ ਨਾ ਲੱਗ ਗਈ ਜਿਉਂ ਬਾਂਸ ਵਜਾਈਏ ਫੂਕ। ਬੰਸਰੀ ਹੁੰਦੀ ਨਾ ਬੰਸਰੀ, ਉਸ ਬੰਸਰੀ ਨੂੰ ਜਦੋਂ ਵਜਾਇਆ ਜਾਂਦਾ ਹੈ, ਮੂੰਹ ਦੇ ਵਿੱਚ ਪਾ ਕੇ ਉਹਨੂੰ ਵਜਾਇਆ ਜਾਂਦਾ ਅਤੇ ਫੂਕ ਜਦੋਂ ਅੰਦਰ ਜਾਂਦੀ ਇੱਕ ਪਾਸੇ ਤੋਂ, ਦੂਜੇ ਪਾਸੇ ਤੋਂ ਬਾਹਰ ਨਿਕਲ ਜਾਂਦੀ ਹੈ, ਟਿਕਦੀ ਨਹੀਂ। ਕਹਿੰਦੇ ਜਿਹੜਾ ਬੰਦਾ ਹੰਕਾਰੀ ਹੁੰਦਾ ਨਾ, ਇੰਜ ਸਮਝ ਲਓ ਕਿ ਗੁਰੂ ਦੀ ਗੱਲ ਉਹਦੇ ਕੰਨਾਂ ਵਿੱਚ ਪੈਂਦੀ ਤਾਂ ਹੈਗੀ ਹੈ ਪਰ ਥੋੜ੍ਹੀ ਦੇਰ ਦੇ ਵਿੱਚ ਹੀ ਬਾਹਰ ਵੀ ਨਿਕਲ ਜਾਂਦੀ ਹੈ, ਆਪਣੇ ਬ੍ਰੇਨ ਦੇ ਵਿੱਚ ਉਸ ਵਿਚਾਰ ਨੂੰ ਟਿਕਾਉਂਦਾ ਨਹੀਂ ਉਹ, ਤਾਂ ਕਰਕੇ ਕੀ ਵਾਪਰਦਾ ਉਹਦੇ ਜੀਵਨ ਦੇ ਵਿੱਚ, ਪੁਰਾਤਨਤਾ ਹੀ ਵਾਪਰੀ ਰਹਿੰਦੀ ਹੈ, ਕਿਉਂਕਿ ਸਾਹਿਬ ਮੇਰਾ ਨੀਤ ਨਵਾਂ ਉਸ ਸਾਹਿਬ ਨਾਲ ਤਾਂ ਜੁੜਿਆ ਹੀ ਨਹੀਂ, ਉਸ ਅਕਾਲ ਪੁਰਖ ਨਾਲ ਜੁੜਿਆ ਹੀ ਨਹੀਂ। ਠੀਕ ਹੈ, ਕੈਲੰਡਰ ਦੀ ਡੇਟਾਂ ਚੇਂਜ ਹੋਈ ਜਾ ਰਹੀਆਂ ਨੇ, ਕਦੀ 2016 ਸੀ, ਫਿਰ 2017 ਆਇਆ, ਅੱਜ 18 ਖਤਮ ਹੋ ਗਿਆ ਅਤੇ ਕੱਲ੍ਹ ਨੂੰ 19 ਚੜ੍ਹ ਜਾਣਾ ਹੈ। ਠੀਕ ਹੈ, ਨਵੇਂ ਸਾਲ ਤਾਂ ਆਈ ਜਾ ਰਹੇ ਨੇ, 2020 ਵੀ ਆ ਜਾਏਗਾ, 2021 ਵੀ ਆ ਜਾਏਗਾ, 2022 ਵੀ ਆ ਜਾਏਗਾ, ਪਰ ਬੰਦੇ ਦੇ ਜੀਵਨ ਵਿੱਚ ਉਹ ਪੁਰਾਤਨਤਾ ਬਣੀ ਪਈ ਹੈ। ਕਿਉਂ? ਕਿਉਂਕਿ ਸੱਚ ਦੀ ਵਿਚਾਰ ਨਾਲ ਨਹੀਂ ਜੁੜਦਾ ਪਿਆ।
इस नवी विचार दे नाल नहीं जुड़दा पिया, गुरबाणी नालों नाता टुटा होया। इसे तरह गुरबाणी कथा दियां होर वीडियोज़ वेखण वास्ते तुसी मेरा यूट्यूब चैनल बलजीत सिंह दिल्ली ऑफिशियल उसनू सबसक्राइब करो। सबसक्राइब तो बाद एक घंटी बनी हुई आएगी, उस घंटी नू भी दबा दिओ ताकि जदों भी कोई नवी वीडियो अपलोड होवे उसका मैसेज आप जी तक पहुँच जाए।